ਰਚਨਾ ਦਾ ਟਾਈਟਲ ਹੈਗਾ ਜੀ ਪ੍ਰਭਾਤ ਫੇਰੀਆਂ। ਆਓ ਭਗਤੋ ਪ੍ਰਭਾਤ ਫੇਰੀਆਂ ਲਾਈਏ, ਆਓ ਭਗਤੋ ਪ੍ਰਭਾਤ ਫੇਰੀਆਂ ਲਾਈਏ, ਭੁਜੀਏ ਨਾਲ ਬਦਾਨਾ ਖਾਈਏ। ਉੱਚੀ ਲਾਊਡ ਸਪੀਕਰ ਲਾ ਕੇ ਤੜਕੇ ਉੱਠ ਕੇ ਖੌਰੂ ਪਾਈਏ। ਆਓ ਪ੍ਰਭਾਤ ਫੇਰੀਆਂ ਲਾਈਏ, ਭੁਜੀਏ ਨਾਲ ਬਦਾਨਾ ਖਾਈਏ। ਉੱਚੀ ਲਾਊਡ ਸਪੀਕਰ ਲਾ ਕੇ ਤੜਕੇ ਉੱਠ ਕੇ ਖੌਰੂ ਪਾਈਏ। ਪੱਥਰੀ ਤਰ ਗਈ ਜੰਜੂ ਕੱਢ ਤੇ, ਲੋਕਾਂ ਨੂੰ ਹਰ ਰੋਜ਼ ਸੁਣਾਈਏ। ਪਾਣੀ ਦੇ ਵਿੱਚ ਲਾ ਕੇ ਡੁਬਕੀ, ਦਮੜੀ ਗੰਗਾ ਹੱਥ ਫੜਾਈਏ। ਉਹ ਪੱਥਰੀ ਤਰ ਗਈ ਜੰਜੂ ਕੱਢ ਤੇ, ਲੋਕਾਂ ਨੂੰ ਹਰ ਰੋਜ਼ ਸੁਣਾਈਏ। ਪਾਣੀ ਦੇ ਵਿੱਚ ਲਾ ਕੇ ਡੁਬਕੀ, ਗੰਗੜੀ ਦਮੜੀ ਗੰਗਾ ਹੱਥ ਫੜਾਈਏ। ਉਹ ਬਾਬੇ ਤੋਂ ਅੱਡੀ ਬਜਵਾ ਕੇ ਖੁਰਾਲਗੜ ਗੰਗਾ ਕਢਵਾਈਏ। ਵਿਹਲੇ ਹੋ ਕੇ ਫੇਰੀਆਂ ਤੋਂ ਫਿਰ ਪੀਰ ਨਿਗਾਹੇ ਮਾਤਾ ਦੇ ਜਾਈਏ। ਬਾਬੇ ਤੋਂ ਅੱਡੀ ਬਜਵਾ ਕੇ ਖੁਰਾਲਗੜ ਗੰਗਾ ਕਢਵਾਈਏ। ਵਿਹਲੇ ਹੋ ਕੇ ਫੇਰੀਆਂ ਤੋਂ ਫਿਰ ਪੀਰ ਨਿਗਾਹੇ ਮਾਤਾ ਦੇ ਜਾਈਏ। ਉਹ ਸ਼ੇਰਾਂ ਵਾਲੀ ਕਾਲੀ ਮਾਤਾ, ਨੱਕ ਨਾਲ ਲੀਕਾਂ ਕੱਢਦੇ ਜਾਈਏ। ਪੀਰਾਂ ਦੇ ਜੋ ਸੁਖਣਾ ਸੁਖੀ, ਕਰਜ਼ਾ ਲੈ ਕੇ ਉਹ ਵੀ ਲਾਈਏ। ਉਹ ਸ਼ੇਰਾਂ ਵਾਲੀ ਕਾਲੀ ਮਾਤਾ, ਨੱਕ ਨਾਲ ਲੀਕਾਂ ਕੱਢਦੇ ਜਾਈਏ। ਪੀਰਾਂ ਦੇ ਜੋ ਸੁਖਣਾ ਸੁਖੀ, ਕਰਜ਼ਾ ਲੈ ਕੇ ਉਹ ਵੀ ਲਾਈਏ। ਉਹ 200-300 ਦੀ ਛੱਡ ਦਿਹਾੜੀ, ਬਿਆਸ ਨੂੰ ਸੇਵਾ ਤੇ ਵੀ ਜਾਈਏ। ਸਾਰੀ ਉਮਰ ਸ਼ਰਾਬਾਂ ਪੀ ਕੇ ਨਾਮਦਾਨ ਦੇ ਕਿੱਸੇ ਗਾਈਏ। ਉਹ 200-300 ਦੀ ਛੱਡ ਦਿਹਾੜੀ, ਬਿਆਸ ਨੂੰ ਸੇਵਾ ਤੇ ਵੀ ਜਾਈਏ। ਸਾਰੀ ਉਮਰ ਸ਼ਰਾਬਾਂ ਪੀ ਕੇ ਨਾਮਦਾਨ ਦੇ ਕਿੱਸੇ ਗਾਈਏ। ਮਾਤੜ ਦੇ ਨਾਲ ਕਰਕੇ ਠਗੀਆਂ, ਗੁਰੂ ਦੁਆਰੇ ਭੁੱਲ ਬਖਸ਼ਾਈਏ। ਭੋਲੇ ਵਾਲੀ ਪੀ ਕੇ ਬੂਟੀ, ਸਾਰੀ ਰਾਤ ਧਮਾਲਾਂ ਪਾਈਏ। ਮਾਤੜ ਦੇ ਨਾਲ ਕਰਕੇ ਠਗੀਆਂ, ਗੁਰੂ ਦੁਆਰੇ ਭੁੱਲ ਬਖਸ਼ਾਈਏ। ਭੋਲੇ ਵਾਲੀ ਪੀ ਕੇ ਬੂਟੀ, ਸਾਰੀ ਰਾਤ ਧਮਾਲਾਂ ਪਾਈਏ। ਉਹ ਸਿਰ ਤੇ ਉੱਤੇ ਬੰਨ ਕੇ ਚੁੰਨੀਆਂ, ਸਾਈਕਲ ਤੇ ਮਾਤਾ ਦੇ ਜਾਈਏ। ਸੋਚ ਸਤਿਗੁਰ ਦੀ ਦਫਨਾ ਕੇ ਹੱਥੀਂ ਆਪਣੇ ਲਾਂਬੂ ਲਾਈਏ। ਸਿਰ ਦੇ ਉੱਤੇ ਬੰਨ ਕੇ ਚੁੰਨੀਆਂ, ਸਾਈਕਲ ਤੇ ਮਾਤਾ ਦੇ ਜਾਈਏ। ਸੋਚ ਸਤਿਗੁਰ ਦੀ ਦਫਨਾ ਕੇ ਹੱਥੀਂ ਆਪਣੇ ਲਾਂਬੂ ਲਾਈਏ। ਉਹ ਦਰ ਦਰ ਦੀ ਖੇਹ ਖਾ ਕੇ ਮੰਮਣ, ਚੱਲ ਹੁਣ ਬੇਗਮਪੁਰਾ ਵਸਾਈਏ। ਗੰਗੜ ਦਾ ਕੀ ਭੌਂਕੀ ਜਾਵੇ, ਆਪਾਂ ਕਾਹਤੋਂ ਸੰਤ ਰਸਾਈਏ। ਉਹ ਦਰ ਦਰ ਦੀ ਖੇਹ ਖਾ ਕੇ ਮੰਮਣ, ਚੱਲ ਹੁਣ ਬੇਗਮਪੁਰਾ ਵਸਾਈਏ। ਗੰਗੜ ਦਾ ਕੀ ਭੌਂਕੀ ਜਾਵੇ, ਆਪਾਂ ਕਾਹਤੋਂ ਸੰਤ ਰਸਾਈਏ। ਉਹ ਥੱਕ ਗਏ ਘਰੀ ਬੇਗਾਨੇ ਘੁੰਮਦੇ, ਆਓ ਆਪਣੇ ਘਰ ਹੁਣ ਜਾਈਏ। ਪਖੰਡ ਨੂੰ ਛੱਡ ਕੇ ਕਦਮ ਆਪਣੇ ਰਾਜ ਭਾਗ ਦੇ ਵੱਲ ਵਧਾਈਏ। ਥੱਕ ਗਏ ਘਰੀ ਬੇਗਾਨੇ ਘੁੰਮਦੇ, ਆਓ ਆਪਣੇ ਘਰ ਹੁਣ ਜਾਈਏ। ਪਖੰਡ ਨੂੰ ਛੱਡ ਕੇ ਕਦਮ ਆਪਣੇ ਰਾਜ ਭਾਗ ਦੇ ਵੱਲ ਵਧਾਈਏ। ਆਓ ਭਗਤੋ ਪ੍ਰਭਾਤ ਫੇਰੀਆਂ ਲਾਈਏ, ਭੁਜੀਏ ਨਾਲ ਬਦਾਨਾ ਖਾਈਏ। ਆਓ ਭਗਤੋ ਪ੍ਰਭਾਤ ਫੇਰੀਆਂ ਲਾਈਏ, ਭੁਜੀਏ ਨਾਲ ਬਦਾਨਾ ਖਾਈਏ, ਭੁਜੀਏ ਨਾਲ ਬਦਾਨਾ ਖਾਈਏ। ਸਾਥੀਓ, ਜੇਕਰ ਤੁਸੀਂ ਇਸ ਰਚਨਾ ਨੂੰ ਪਸੰਦ ਕਰਦੇ ਹੋ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਜੈ ਭੀਮ, ਜੈ ਭਾਰਤ, ਜੈ ਗੁਰਦੇਵ।